ਬਾਜ਼ਾਰਾਂ ਵਿੱਚੋਂ ਪੁਲਿਸ ਅਤੇ ਨਗਰ ਨਿਗਮ ਦੀ ਟੀਮ ਦੂਜੇ ਦਿਨ ਵੀ ਨਜਾਇਜ਼ ਕਬਜ਼ੇ ਹਟਾ ਰਹੀ ਹੈ। ਹਰ ਉਹ ਸਮਾਨ ਚੁੱਕਿਆ ਜਾ ਰਿਹਾ ਹੈ ਜਿਹੜਾ ਟ੍ਰੈਫਿਕ ਲਈ ਵੱਡੀ ਰੁਕਾਵਟ ਬਣਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਬਹੁਤ ਸਾਰੇ ਦੁਕਾਨਦਾਰ ਬਾਜ਼ਾਰਾਂ ਦੀਆਂ ਸੜਕਾਂ 'ਤੇ ਕਬਜ਼ੇ ਕਰਕੇ ਬੈਠੇ ਨੇ, ਜਿਨ੍ਹਾਂ ਨੂੰ ਪਹਿਲਾਂ ਸਮਝਾਇਆ ਗਿਆ ਸੀ ਅਤੇ ਹੁਣ ਉਹਨਾਂ 'ਤੇ ਕਾਰਵਾਈ ਹੋ ਰਹੀ ਹੈ। ਐਕਚੁਲੀ ਡੇਲੀ ਤਾਂ ਸਾਡੀ ਤਾਂ ਅਸੀਂ ਕੱਲ੍ਹ ਵੀ ਸਾਨੂੰ ਕਵਰ ਕੀਤਾ ਸੀਗਾ, ਡੇਲੀ ਦੀ ਸਾਡੀ ਜਿਹੜੀ ਡਰਾਈਵ ਆ ਅਸੀਂ ਇਸ ਇਨਕਰੋਚਮੈਂਟ ਦੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ, ਜਿਹੜੀ ਸਾਡੀ ਕਾਰਪੋਰੇਸ਼ਨ ਦੀ ਟੀਮ ਆ ਇਹ ਜਿਹੜੀ ਨਾਲ ਸਾਡੇ ਮਿਲ ਕੇ ਜਿੰਨੀਆਂ ਵੀ ਬਾਜ਼ਾਰਾਂ ਦੇ ਵਿੱਚ ਬਸ ਦੁਕਾਨਦਾਰਾਂ ਨੇ ਬਹੁਤ ਸਾਰੀਆਂ ਇਨਕਰੋਚਮੈਂਟਾਂ ਰੇਹੜੀਆਂ ਅੱਗੇ ਦੁਕਾਨਾਂ 'ਤੇ ਲਾਈਆਂ ਹੋਈਆਂ, ਬਹੁਤ ਸਾਰੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਵੀ ਰੈਣੀ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਹੈ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰਾਂ ਨੇ ਸਮਾਨ ਬਾਹਰ ਕੱਢ ਕੇ ਲਾਇਆ ਹੁੰਦਾ ਸੀਗਾ, ਜਿੱਥੇ ਪਾਰਕਿੰਗ ਵਾਲੀ ਜਗ੍ਹਾ ਉਹ ਜਿਹੜੀ ਉਹ ਬਿਲਕੁਲ ਬਲੌਕ ਹੁੰਦੀ ਸੀ, ਉਹ ਸਾਰੀ ਹੁਣ ਤਕਰੀਬਨ ਅਸੀਂ ਏਅਰ ਮਾਰਕ ਕਰ ਕਰਕੇ ਜਿਹੜੀਆਂ ਵੀ ਮਾਰਕੀਟਸ ਹੈਗੀਆਂ ਤਕਰੀਬਨ ਡੇਲੀ ਦੀ ਸਾਡੀ ਜਿਹੜੀ ਡਰਾਈਵ ਚੱਲੂਗੀ। ਲੋਕਾਂ ਨੂੰ ਸਾਡੇ ਵੱਲੋਂ ਇਹੋ ਹੀ ਹਦਾਇਤ ਆ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਕਸਟਮਰ ਜਿਹੜਾ ਤੁਹਾਡਾ ਆਉਂਦਾ ਉਹਨੂੰ ਜਗ੍ਹਾ ਦਿਓ ਪਾਰਕਿੰਗ ਵਿੱਚ ਗੱਡੀ ਲਾਉਣ ਵਾਸਤੇ। ਪੁਲਿਸ ਅਤੇ ਨਗਰ ਨਿਗਮ ਦੀ ਇਸ ਕਾਰਵਾਈ ਨੂੰ ਲੈ ਕੇ ਜਿੱਥੇ ਦੁਕਾਨਦਾਰ ਨਾਰਾਜ਼ ਨਜ਼ਰ ਆ ਰਹੇ ਨੇ ਤਾਂ ਉੱਥੇ ਕੁਝ ਲੋਕ ਖੁਸ਼ ਵੀ ਨੇ, ਕਿਉਂਕਿ ਉਹਨਾਂ ਨੂੰ ਲੰਮੇ ਟ੍ਰੈਫਿਕ ਜਾਮ ਤੋਂ ਕੁਝ ਹੱਦ ਤੱਕ ਨਿਜ਼ਾਤ ਮਿਲ ਗਈ ਹੈ। ਦੁਕਾਨਦਾਰਾਂ ਨੂੰ ਕਹਿੰਦੇ ਆ ਤੇ ਉਹ ਲੜਨ ਨੂੰ ਪੈਂਦੇ ਆ, ਆਪਣੀ ਐਕਚੁਅਲੀ ਗਲਤੀ ਜਿਹੜੀ ਆਪਣੀ ਨਾ ਮੰਨਦੇ ਨੇ, ਅਸੈਪਟ ਨਹੀਂ ਕਰਦੇ ਵੀ ਯਾਰ ਅਸੀਂ ਜੇ ਥੋੜਾ ਜਿਹਾ ਸਮਾਨ ਅੰਦਰ ਕਰ ਲਵਾਂਗੇ ਉਹਦੇ 'ਚ ਕੀ ਅਰਜ਼ ਕੀ, ਪਹਿਲਾਂ ਅਸੀਂ ਫੋਟੋ ਖਿੱਚ ਲਈਏ ਹੁਣ ਚਲਾਨ ਕੱਟਾਂਗੇ SDM ਦੀ ਅਦਾਲਤ 'ਚ ਭੇਜਾਂਗੇ। ਜਲੰਧਰ ਪੁਲਿਸ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਜਾਰੀ ਰਹੇਗੀ ਅਤੇ ਕਿਸੇ ਵੀ ਕਬਜ਼ਾ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਬਾਜ਼ਾਰਾਂ ਵਿੱਚੋਂ ਪੁਲਿਸ ਅਤੇ ਨਗਰ ਨਿਗਮ ਦੀ ਟੀਮ ਦੂਜੇ ਦਿਨ ਵੀ ਨਾਜਾਇਜ਼ ਕਬਜ਼ੇ ਹਟਾ ਰਹੀ ਹੈ। ਹਰ ਉਹ ਸਮਾਨ ਚੁੱਕਿਆ ਜਾ ਰਿਹਾ ਹੈ ਜਿਹੜਾ ਟ੍ਰੈਫਿਕ ਲਈ ਵੱਡੀ ਰੁਕਾਵਟ ਬਣਦਾ ਸੀ। ਪੁਲਿਸ ਦਾ ਕਹਿਣਾ ਹੈ ਕਿ ਬਹੁਤ ਸਾਰੇ ਦੁਕਾਨਦਾਰ ਬਾਜ਼ਾਰਾਂ ਦੀਆਂ ਸੜਕਾਂ 'ਤੇ ਕਬਜ਼ੇ ਕਰਕੇ ਬੈਠੇ ਨੇ, ਜਿਨ੍ਹਾਂ ਨੂੰ ਪਹਿਲਾਂ ਸਮਝਾਇਆ ਗਿਆ ਸੀ ਅਤੇ ਹੁਣ ਉਹਨਾਂ 'ਤੇ ਕਾਰਵਾਈ ਹੋ ਰਹੀ ਹੈ। ਐਕਚੁਲੀ ਡੇਲੀ ਤਾਂ ਸਾਡੀ ਤਾਂ ਅਸੀਂ ਕੱਲ੍ਹ ਵੀ ਸਾਨੂੰ ਕਵਰ ਕੀਤਾ ਸੀਗਾ, ਡੇਲੀ ਦੀ ਸਾਡੀ ਜਿਹੜੀ ਡਰਾਈਵ ਆ ਅਸੀਂ ਇਸ ਇਨਕਰੋਚਮੈਂਟ ਦੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ, ਜਿਹੜੀ ਸਾਡੀ ਕਾਰਪੋਰੇਸ਼ਨ ਦੀ ਟੀਮ ਆ ਇਹ ਜਿਹੜੀ ਨਾਲ ਸਾਡੇ ਮਿਲ ਕੇ ਜਿੰਨੀਆਂ ਵੀ ਬਾਜ਼ਾਰਾਂ ਦੇ ਵਿੱਚ ਬਸ ਦੁਕਾਨਦਾਰਾਂ ਨੇ ਬਹੁਤ ਸਾਰੀਆਂ ਇਨਕਰੋਚਮੈਂਟਾਂ ਰੇਹੜੀਆਂ ਅੱਗੇ ਦੁਕਾਨਾਂ 'ਤੇ ਲਾਈਆਂ ਹੋਈਆਂ, ਬਹੁਤ ਸਾਰੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਵੀ ਰੈਣੀ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਹੈ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰਾਂ ਨੇ ਸਮਾਨ ਬਾਹਰ ਕੱਢ ਕੇ ਲਾਇਆ ਹੁੰਦਾ ਸੀਗਾ, ਜਿੱਥੇ ਪਾਰਕਿੰਗ ਵਾਲੀ ਜਗ੍ਹਾ ਉਹ ਜਿਹੜੀ ਉਹ ਬਿਲਕੁਲ ਬਲੌਕ ਹੁੰਦੀ ਸੀ, ਉਹ ਸਾਰੀ ਹੁਣ ਤਕਰੀਬਨ ਅਸੀਂ ਏਅਰ ਮਾਰਕ ਕਰ ਕਰਕੇ ਜਿਹੜੀਆਂ ਵੀ ਮਾਰਕੀਟਸ ਹੈਗੀਆਂ ਤਕਰੀਬਨ ਡੇਲੀ ਦੀ ਸਾਡੀ ਜਿਹੜੀ ਡਰਾਈਵ ਚੱਲੂਗੀ। ਲੋਕਾਂ ਨੂੰ ਸਾਡੇ ਵੱਲੋਂ ਇਹੋ ਹੀ ਹਦਾਇਤ ਆ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਕਸਟਮਰ ਜਿਹੜਾ ਤੁਹਾਡਾ ਆਉਂਦਾ ਉਹਨੂੰ ਜਗ੍ਹਾ ਦਿਓ ਪਾਰਕਿੰਗ ਵਿੱਚ ਗੱਡੀ ਲਾਉਣ ਵਾਸਤੇ। ਪੁਲਿਸ ਅਤੇ ਨਗਰ ਨਿਗਮ ਦੀ ਇਸ ਕਾਰਵਾਈ ਨੂੰ ਲੈ ਕੇ ਜਿੱਥੇ ਦੁਕਾਨਦਾਰ ਨਾਰਾਜ਼ ਨਜ਼ਰ ਆ ਰਹੇ ਨੇ ਤਾਂ ਉੱਥੇ ਕੁਝ ਲੋਕ ਖੁਸ਼ ਵੀ ਨੇ, ਕਿਉਂਕਿ ਉਹਨਾਂ ਨੂੰ ਲੰਮੇ ਟ੍ਰੈਫਿਕ ਜਾਮ ਤੋਂ ਕੁਝ ਹੱਦ ਤੱਕ ਨਿਜ਼ਾਤ ਮਿਲ ਗਈ ਹੈ। ਦੁਕਾਨਦਾਰਾਂ ਨੂੰ ਕਹਿੰਦੇ ਆ ਤੇ ਉਹ ਲੜਨ ਨੂੰ ਪੈਂਦੇ ਆ, ਆਪਣੀ ਐਕਚੁਅਲੀ ਗਲਤੀ ਜਿਹੜੀ ਆਪਣੀ ਨਾ ਮੰਨਦੇ ਨੇ, ਅਸੈਪਟ ਨਹੀਂ ਕਰਦੇ ਵੀ ਯਾਰ ਅਸੀਂ ਜੇ ਥੋੜਾ ਜਿਹਾ ਸਮਾਨ ਅੰਦਰ ਕਰ ਲਵਾਂਗੇ ਉਹਦੇ 'ਚ ਕੀ ਅਰਜ਼ ਕੀ, ਪਹਿਲਾਂ ਅਸੀਂ ਫੋਟੋ ਖਿੱਚ ਲਈਏ ਹੁਣ ਚਲਾਨ ਕੱਟਾਂਗੇ SDM ਦੀ ਅਦਾਲਤ 'ਚ ਭੇਜਾਂਗੇ। ਜਲੰਧਰ ਪੁਲਿਸ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਜਾਰੀ ਰਹੇਗੀ ਅਤੇ ਕਿਸੇ ਵੀ ਕਬਜ਼ਾ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ।